श्री वाहिगुरु साहिब जियो श्री नानक पाद पंकज पंदन पाद पंकज गुर हर कृष्ण मनाए भोरी तिग बहादुर परम कृपाला परम कृपाला श्री गुरु गोबिंद सिंह विसाला तिन संतन को वंदना सिर चरणन परतार एकंकारा सतगुरु ते प्रसाद सच होए वाहिगुरु जी की फतेह बिघन विनाशन सोए सतनाम खालसा साध संगत जीओ सिनेमर फतेह प्रवान करो जी वाहिगुरु जी का खालसा वाहिगुरु जी की फतेह। आप संगत बड़े प्रेम दे नाल कलगीधर स्वामी पंथ दे वाली अमृत के दाते धन गुरु गोबिंद सिंह महाराज साहबां दे पवित्र तख्त तक श्री दमदमा साहब विखे गुरु कांशी विखे हाजरियां भर रहे हो वड़े भाग हैं जिन्हां नूं सतगुरु जी दे पवित्र मुकद्दस पावन स्थान की चरण धूड़ी परसन का सुभाग प्राप्त हो रहा है। सतगुरु जी गरीब नवाज कृपा करते ने बख्शिश करते ने हर रोज नित दे नेमी प्रेमी गुरु के सिख बड़े प्रेम दे नाल आण के गुर इतिहास की कथा श्रवण करते हैं। अमृत वेले गुरबाणी का रस गुरबाणी की कथा और शाम वेले गुर इतिहास की कथा आप संगत श्रवण करते हो जिथे आप संगत हाजरियां भर रहे हो उथे सतगुरु जी ने मेहर की है दमदमी टकसाल हर साल की तरह ही इस पवित्र स्थान ते कलगीधर महाराज के चरणों में नतमस्तक होंदी है। धन बाबा दीप सिंह जी दे पावन स्थान उपर हाजरी भरन वास्ते पहुँच दे। सतगुरु जी की जिथे संपूर्णता धन गुरु ग्रंथ साहिब महाराज की बाणी की संपूर्णता का दिवस मनाया जाता है उथे दमदमी टकसाल की स्थापना भी बड़े प्रेम के नाल गुरमुख प्यारे जथेदार भाई साहब भाई सुखदेव सिंह जी हर साल ये उपराला करते हैं। विशेष करके सहयोग जिथे श्रोमणी गुरद्वारा प्रबंधक कमेटी दिंदी है उथे साडे अति सत्कार योग पंथ दे महान विद्वान जथेदार श्री अकाल तख्त साहब जथेदार तख्त श्री दमदमा साहब सिंह साहब ज्ञानी हरप्रीत सिंह जी जिन्हां दा विशेष सहयोग हुंदा है कि दमदमी टकसाल के गुरमुख प्यारे आण करके इस स्थान तो बरकत प्राप्त करते हैं बख्शिश प्राप्त करते ने। 7 अगस्त दिहाड़ा जेड़ा है इस पवित्र स्थान पर मनाया जाता है। अज टकसाल के मौजूदा मुखी महापुरश श्रीमान संत ज्ञानी हरनाम सिंह जी खालसा पिंडरां वालिया ने हाजरी भरनी सी
पर कोई समागमां दा रजेवा होण करके पहुंच नहीं सके। कल शाम दी कथा ते परसों अमृत वेले दी हाजरी आप आण के भरनगे, संगत दे दर्शन करनगे। अते बाद दे विच परसों 7 तरीक नूं धन गुरु ग्रंथ साहिब जी दे बाणी दे जो अखंड पाठ साहिब चल रहे ने संपूर्णता तो उपरंत तख्त साहिब दे विच दीवान सजेगा, जिस विच पंथ दे महान विद्वान गुणी ज्ञानी संत महापुरश जिथे हाजरी भरनगे, उत्थे श्री अकाल तख्त साहिब दे जथेदार सिंह साहिब ज्ञानी हरप्रीत सिंह जी, श्रोमणी गुरद्वारा प्रबंधक कमेटी दे प्रधान एडवोकेट सरदार हरजिंदर सिंह जी धामी, जिन्हां उत्ते सतगुरु जी की बड़ी कृपा है, बख्शिश है, वह भी विशेष करके हाजरी भरनगे। आओ हुण आपां समां इतिहास की कथा का होया है। जगत गुरु धन गुरु नानक देव साहिब महाराज जिन्हां प्रथाए पवित्र वचन ने आप नारायण कलाधार जग मह परवरियो, निरंकार आकार निर आकार परमेश्वर ने जदों आकार धारिया, अपनी कला माया नूं धार के कुदरत नूं धार के संसार दे भले वास्ते धन गुरु नानक देव साहिब वाहिगुरु का स्वरूप संसार दे विच प्रगट होए। ऐसे सतगुरु धन गुरु नानक देव साहिब महाराज जिन्हां सतगुरां ने एडियां वड्डियां बख्शिशां कीतियां, यूनीवर्सल सिद्धांत सानू दिता, वह सिद्धांत जिहड़ा सिख भी मन सकदा है, मुसलमान भी मन सकता है, तो हिंदू तो मान ही सकता कि महाराज इस देश दे विच प्रगट होए। विश्व व्यापी सिद्धांत किसी धर्म तो दिता नहीं गया, जे तो मुसलमान मुसलमाना का भला चाहते ने, ईसाई ईसाइया का भला चाहते ने, हिंदू हिंदुआ का भला चाहते ने, पर एक सिखां दा ही सिद्धांत इस तरह का है भी नानक नाम चढ़दी कला तेरे भाणे सरबत दा फल। सिख धर्म आधुनिक धर्म है अते जिथे सारे ही धर्मां दा निचोड़ है, सार है, उत्थे नवेकला ते श्रोमणी भी, क्योंकि इको एक ऐसा धर्म है, इको एक गुरु नानक साहब दे गुरबाणी दे सिद्धांत इस तरह दे ने जिन्हां नूं अजे तक साइंस रद्द नहीं कर सकी। नहीं तो धर्म सारे ही सत्कार योग ने, पर कुछ गल्लां इस तरह दियां ने जिहड़ियां अजकल साइंस ने रद्द कर दित्तियां। पुराणा दे विच लिखिया है भी चंद्रमा वड्डा है, सूरज छोटा है, ते तुसी दसो भला अज तां हर बंदा ही देख सकदा है, हुण इह गल पुराणा दे विच आ गई है तां साइंस ने इहनूं रद्द कर दिता। बाइबल दे विच की लिखिया भी धरती चपटी है, ते जिहड़े सज्जण ने इहदा विरोध कीता उहनूं सारी उम्र जेल च साड़ के मारिया, कैद करके मारिया भी तू साढ़े धर्म के उल्ट बोलदा। पर धन गुरु ग्रंथ साहिब जां सतगुरां दा सिद्धांत इस तरह का है, जिहड़ियां चीजां सतगुरु 500 साल पहला कह गए ने याद रखियो, नोट करियो, ध्यान दियो, वह गल्लां इन्हां नूं हुण पता लग रहियां ने ते अजे सिद्ध हो रही। हुण लखां ही ब्रह्मांड, लखां ही पताल, लखां ही आकाश, ते इह अज सानू पढ़ा रहे ने भी इहो जिहियां पता नहीं किन्नियां गलैक्सियां ने
ਜਿਹੜੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਇਸੇ ਤਰ੍ਹਾਂ ਹੀ ਸਤਿਗੁਰੂ ਨੇ ਬਾਣੀ ਦੇ ਵਿੱਚ ਨਾ ਇੱਕ ਗੱਲ ਦਾ ਜ਼ਿਕਰ ਕੀਤਾ ਵੀ ਜੇ ਤੁਸੀਂ ਪਰਮਾਣੂ ਦਾ ਰੂਪ ਧਾਰ ਲਓ, ਕਿਉਂ ਸਾਡੇ ਸਰੀਰ ਸਾਰੇ ਅਣੂਆਂ ਤੋਂ ਪਰਮਾਣੂਆਂ ਤੋਂ ਬਣੇ ਨੇ, ਤੇ ਜੇ ਤੁਸੀਂ ਇੰਨਾ ਬਰੀਕ ਸਰੂਪ ਧਾਰ ਲਓ ਤੇ ਤੁਸੀਂ ਬ੍ਰਹਿਮੰਡ ਦੀ ਸੈਰ ਵੀ ਕਰ ਸਕਦੇ ਹੋ। ਹੁਣ ਪਹਿਲਾਂ ਜਦੋਂ ਅਸੀਂ ਇਹ ਕਥਾ ਸੁਣਾਉਂਦੇ ਸੀ ਤਾਂ ਸਾਨੂੰ ਇਹ ਡਰ ਲੱਗਦਾ ਵੀ ਮਹਾਰਾਜ ਨੇ ਕਿੱਦਾਂ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਦਿਖਾ ਤੇ ਕੋਈ ਬੰਦਾ ਉੱਠ ਕੇ ਕਹੂਗਾ ਜੀ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਜਿਹੜੀ ਅੱਤ ਕਥਨੀ ਹੈ। ਪਰ ਹੁਣ ਸਾਇੰਸ ਇਹਨੂੰ ਕੀ ਕਹਿੰਦੀ ਹੈ? ਟੈਲੀਪੈਥੀ। ਜੇ ਤੁਸੀਂ ਟੈਲੀਪੈਥੀ ਦਾ ਐਕਸਪੈਰੀਮੈਂਟ ਸਫਲ ਕਰ ਲਓ ਤੇ ਕਮਾਲ ਦੀ ਗੱਲ ਇਹ ਹੈ ਕਿ ਤੁਸੀਂ ਸਮੇਂ ਦੀ ਹੱਦ ਵੀ ਟੱਪ ਜਾਓਗੇ। ਇਸ ਧਰਤੀ ਦੀ, ਇਸ ਬ੍ਰਹਿਮੰਡ ਦੀ ਸਮੇਂ ਦੀ ਹੱਦ ਹੋਰ ਹੈ। ਜੇ ਤੁਸੀਂ ਇਹਨੂੰ ਲੰਘ ਗਏ ਤਾਂ ਤੁਸੀਂ ਸਮੇਂ ਦੇ ਵਿੱਚ ਅੱਗੇ ਵੀ ਜਾ ਸਕਦੇ ਤੇ ਸਮੇਂ ਦੇ ਵਿੱਚ ਪਿੱਛੇ ਵੀ ਜਾ ਸਕਦੇ। ਹੁਣ ਮੰਨੋਗੇ ਕੋਈ ਇਸ ਗੱਲ ਨੂੰ? ਪਰ ਸਤਿਗੁਰੂ ਨੇ ਇਹਦਾ ਜ਼ਿਕਰ ਕੀਤਾ ਹੈ ਕਿ ਪਰਮਾਣੂ ਪਰਜੰਤ ਜਿਸ ਤਰ੍ਹਾਂ ਦੀ ਵੀ ਬਰਕਤ ਪ੍ਰਾਪਤ ਕਰ ਲਵੇ ਤਾਂ ਇਹਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ। ਐਸੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਿਨ੍ਹਾਂ ਦਾ ਸਿਧਾਂਤ ਦੇਖੋ, ਕਿਰਤ ਕਰੋ, ਮਿਹਨਤ ਕਰੋ, ਫਿਰ ਆਪਣੀ ਮਿਹਨਤ ਉੱਤੇ ਲੋਭ ਨਾ ਹੋਵੇ, ਮੋਹ ਨਾ ਪੈਦਾ ਹੋਵੇ, ਇਸ ਕਰਕੇ ਵੰਡ ਕੇ ਵੀ ਛਕੋ, ਸਭ ਦਾ ਭਲਾ ਕਰੋ ਤੇ ਨਾਲ ਨਾਲ ਵਾਹਿਗੁਰੂ ਦਾ ਨਾਮ ਵੀ ਜਪੋ। ਹੁਣ ਤਿੰਨੇ ਸਿਧਾਂਤ ਇਸ ਤਰ੍ਹਾਂ ਦੇ ਨੇ। ਮਿਹਨਤ ਕੌਣ ਨਹੀਂ ਕਰਦਾ? ਕੀ ਈਸਾਈ ਮਿਹਨਤ ਨਹੀਂ ਕਰਦੇ? ਨੌਕਰੀ ਨਹੀਂ ਕਰਦੇ? ਕਾਰੋਬਾਰ ਨਹੀਂ ਕਰਦੇ? ਪਰ ਨਾਲ ਮਹਾਰਾਜ ਨੇ ਆਖਿਆ ਵੀ ਪੈਸੇ ਦੇ ਸਾਰੀ ਦੁਨੀਆ ਹੀ ਕਮਾਉਂਦੀ, ਪਰ ਇੱਕ ਗੱਲ ਹੋਰ ਕਰ, ਜਿਹਦੇ ਨਾਲ ਤੇਰੀ ਹਉਮੈ ਮਰ ਜਾਵੇ ਉਹ ਕੀ ਵੰਡ ਕੇ ਖਾ। ਜੇ ਵੰਡ ਕੇ ਖਾਵੇਂਗਾ ਤੇ ਤੇਰੀ ਹਉਮੈ ਜਿਹੜੀ ਆ ਨਾ ਇਹ ਖਤਮ ਹੋ ਜਾਵੇ। ਤੇ ਨਾਲ ਨਾਲ ਕੀ ਕਰ? ਤੂੰ ਵਾਹਿਗੁਰੂ ਦਾ ਸਿਮਰਨ ਕਰ। ਐਸੇ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਿਨ੍ਹਾਂ ਦੀ ਸਿਫਤ ਦੇ ਵਿੱਚ ਭਾਈ ਸਾਹਿਬ ਲਿਖ ਰਹੇ ਨੇ, ਆਓ ਬੜੇ ਪ੍ਰੇਮ ਨਾਲ ਸ਼ਰਵਣ ਕਰੀਏ। ਫਰਮਾ ਰਹੇ ਹਨ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੋਹਰਾ ਹਿਰਦੈ ਪਦਾਰਥ ਚਾਹੇ ਜੇ ਸਤਿਗੁਰ ਚਰਨ ਸਰਿਓ। ਜੇ ਭਾਈ ਤੇਰੇ ਹਿਰਦੇ ਦੇ ਵਿੱਚ ਦੁਨੀਆਂ ਦੇ ਪਦਾਰਥਾਂ ਦੀ ਇੱਛਾ ਹੈ, ਵੈਸੇ ਹੋਣੀ ਨਹੀਂ ਚਾਹੀਦੀ। ਉਹਨਾਂ ਨੇ ਜੇ ਲਿਖਿਆ ਨਾ, ਜੇ ਹਿਰਦੇ ਪਦਾਰਥ ਚਾਹੇ ਜੇ, ਜੇ ਹੈਗੀ ਹੈ ਤਾਂ ਫਿਰ ਕੀ ਕਰ? ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰ। ਜੀਵਤ ਪਾਵਹੁ ਸਰਬ ਸੁਖ ਅੰਤ ਮੁਕਤ ਕੋ ਲਿਓ। ਇਹਦੇ ਨਾਲ ਕੀ ਹੋਊਗਾ ਵੀ ਜਿਉਂਦੇ ਜੀ ਤੈਨੂੰ ਸਾਰੇ ਸੁੱਖ ਮਿਲਣਗੇ ਤੇ ਅੰਤ ਦੇ ਸਮੇਂ ਤੈਨੂੰ ਮੁਕਤੀ ਪਦ ਵੀ ਪ੍ਰਾਪਤ ਹੋਵੇਗਾ। ਹੁਣ ਇਹ ਦੋ ਗੱਲਾਂ ਵੈਸੇ ਹੈ ਤਾਂ ਇੱਕ ਦੂਜੇ ਦੇ ਵਿਰੁੱਧ। ਜੇ ਤਾਂ ਦੁਨੀਆਂ ਦੇ ਪਦਾਰਥ ਚਾਹੁੰਦੇ ਹੋ ਫਿਰ ਨਾਮ ਰੂਪੀ ਪਦਾਰਥ ਨਹੀਂ ਮਿਲਦਾ, ਪ੍ਰੇਮ ਰੂਪੀ ਪਦਾਰਥ ਨਹੀਂ ਮਿਲਦਾ, ਭਗਤੀ ਨਹੀਂ ਮਿਲਦੀ, ਬੰਦਗੀ ਨਹੀਂ ਮਿਲਦੀ, ਸੇਵਾ ਨਹੀਂ ਮਿਲਦੀ। ਅੱਛਾ, ਜੇ ਸੇਵਾ ਚਾਹੁੰਦੇ ਹੋ, ਭਗਤੀ ਚਾਹੁੰਦੇ ਹੋ, ਪ੍ਰੇਮ ਚਾਹੁੰਦੇ ਹੋ, ਫਿਰ ਓਨਾ ਪੈਸਾ ਨਹੀਂ ਮਿਲਦਾ, ਮਾਇਆ ਨਹੀਂ ਮਿਲਦੀ। ਇਹ ਤਾਂ ਸਿੱਧੀ ਜੀ ਗੱਲ ਹੈ। ਹਾਂ, ਗੁਜ਼ਾਰਾ ਜ਼ਰੂਰ ਹੋਊਗਾ ਤੁਹਾਡਾ, ਪਰ ਜੇ ਤੁਸੀਂ ਕਹੋ ਨਾ ਵੀ ਜਿੰਨਾ ਕਿਸੇ ਲੋਭੀ ਬੰਦੇ ਤੋਂ ਪੈਸਾ ਵਾ, ਇੰਨਾ ਕਾਰੂ ਬਾਦਸ਼ਾਹ ਜਿੰਨਾ ਪੈਸਾ ਹੋ ਜੇ ਤਾਂ ਇਹ ਗਲਤ ਨਹੀਂ ਬਣੇਗੀ। ਜਿਵੇਂ ਮਹਾਤਮਾ ਲੋਕ ਕਹਿੰਦੇ ਆ ਨਾ ਵੀ ਪ੍ਰੇਮ ਦੇ ਨਾਲ, ਮਹਾਨ ਦੇਸ਼ ਭਗਤ ਸੰਤ ਵਿਸਾਖਾ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ, ਸੰਤ ਮਹਾਰਾਜ ਸੰਤ ਭਾਈ ਵਿਸਾਖਾ ਸਿੰਘ ਜੀ ਜਿਹੜੇ ਸਿੰਘ ਸਾਹਿਬ ਹੀ ਰਹੇ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਦਦੇਰ ਸਾਹਿਬ ਵਾਲੇ, ਉਹਨਾਂ ਨੂੰ ਪੁੱਛਿਆ ਮਹਾਰਾਜ ਪੈਸਾ ਕਿੰਨਾ ਕੁ ਚਾਹੀਦਾ ਹੈ? ਉਹ ਕਹਿੰਦੇ ਵੀ ਦੇਖੋ ਬਈ, ਆਇਆ ਮੁੜੇ ਨਾ, ਆਰੰਭਿਆ ਕਾਰਜ ਛੁੜੇ ਨਾ ਤੇ ਮਾਇਆ ਜੁੜੇ ਨਾ। ਇਹਨਾਂ ਕੁ ਕਹਿੰਦੇ ਸਿੱਖੀ ਦਾ ਸਿਧਾਂਤ ਹੈ
ਵੀ ਜੇ ਕੋਈ ਤੇਰੇ ਦਰ ਤੇ ਆਇਆ ਤੂੰ ਉਹਦੀ ਵੀ ਮਦਦ ਕਰ ਸਕੇ, ਜਿਹੜਾ ਤੂੰ ਕੰਮ ਸ਼ੁਰੂ ਕਰ ਲਿਆ ਉਹ ਵੀ ਤੇਰਾ ਪੂਰਾ ਹੋ ਜੇ। ਮੰਨ ਲਓ ਘਰ 'ਚ ਵਿਆਹ ਰੱਖ ਲਿਆ ਤੇ ਪੈਸੇ ਮੁੱਕ ਜਾਣ, ਕੀ ਕਰੇਗਾ? ਬੱਚੇ ਪੜ੍ਹਾਉਣੇ ਨੇ, ਕੀ ਕਰੇਗਾ? ਦਵਾਈ ਦਵਾਉਣੀ ਹੈ, ਕੀ ਕਰੇਗਾ? ਕਾਰਜ ਥੋੜੇ ਨਾ ਤੇ ਇਹ ਤੋਂ ਵੱਧ ਕਹਿੰਦੇ ਮਾਇਆ ਜੁੜੇ ਹੀ ਨਾ, ਇਹ ਤੋਂ ਵੱਧ ਤੇ ਕਹਿੰਦੇ ਫਿਰ ਲੋਭ ਹੈ। ਉਹ ਤਾਂ ਕਿਸੇ ਦਾ ਵੀ ਨਹੀਂ ਪੂਰਾ ਹੁੰਦਾ, ਜਿੰਨੀ ਮਰਜ਼ੀ ਜੋੜ ਜੋੜ ਕੇ ਤੁਸੀਂ ਰੱਖੀ ਚੱਲੋ, ਉਹ ਤਾਂ ਲੋਭ ਹੈ। ਤਾਂ ਐਸੇ ਸਤਿਗੁਰੂ ਪਰ ਧੰਨ ਗੁਰੂ ਨਾਨਕ ਦੇਵ ਸਾਹਿਬ ਕਿੱਦਾਂ ਦੇ ਨੇ, ਸਿੱਖ ਧਰਮ ਕਿੱਦਾਂ ਦਾ ਹੈ ਵੀ ਇੱਛਾ ਪੂਰਕ ਸਰਵ ਸੁਖਦਾਤਾ ਹਰ, ਕਾਮਨਾ ਵੀ ਪੂਰੀ ਹੋਵੇਗੀ ਤੇ ਨਾਲ ਜਿਹੜਾ ਚਰਨਾਂ ਦਾ ਸੁਭਾਅ ਹੈ, ਚਰਨਾਂ ਦਾ ਸੁਭਾਅ ਕੀ ਹੈ? ਉਹਨਾਂ ਦਾ ਸੁਭਾਅ ਹੈ ਵੀ ਮੁਕਤ ਕਰਨਾ, ਬੰਧਨ ਕੱਟਣ। ਤਾਂ ਉਹ ਆਪਣੇ ਸੁਭਾਅ ਮੁਤਾਬਕ ਮਜਬੂਰ ਨੇ ਗੁਰੂ ਦੇ ਚਰਨ ਪਦਾਰਥ ਤੇ ਤੈਨੂੰ ਮਿਲਣਗੇ, ਕਿਉਂਕਿ ਤੇਰਾ ਮਨ ਹੀ ਪਦਾਰਥਾਂ 'ਚ। ਜਦੋਂ ਤੂੰ ਸਿਮਰਨ ਕਰਦਾ ਤੇਰਾ ਮਨ ਤੇ ਪਦਾਰਥ 'ਚ, ਉਹ ਤਾਂ ਮਿਲਣਗੇ, ਪਰ ਨਾਲ ਨਾਲ ਇੱਕ ਚਰਨਾਂ ਦਾ ਵੀ ਸੁਭਾਅ। ਮਹਾਰਾਜ ਦੇ ਚਰਨਾਂ ਦਾ ਸੁਭਾਅ ਕੀ ਹੈ? ਕਿ ਮੁਕਤ ਕਰਦੇ ਨੇ, ਬੰਧਨ ਕੱਟਦੇ ਨੇ। ਉਹ ਵੀ ਕਹਿੰਦੇ ਤੈਨੂੰ ਪ੍ਰਾਪਤੀ ਹੋ ਜਾਵੇਗੀ। ਸ੍ਰੀ ਬਾਲਾ ਸੰਧੂ ਰੋਵਾਚ ਦੋਹਰਾ ਅਗਰਜ ਗਮਣੇ ਸ੍ਰੀ ਗੁਰੂ ਗਏ ਏਕ ਸਥਾਨ। ਬਾਲਾ ਸ੍ਰੀ ਬਾਲਾ ਸੰਧੂ ਵਾਚ, ਜਿਹੜਾ ਰਾਰਾ ਹੈ ਇਹ ਵਿਸਰਗ ਹੈ, ਸੰਸਕ੍ਰਿਤ ਦੀ ਸੰਧੀ ਹੁੰਦੀ ਨਾ, ਅੱਗੇ ਕੀ ਸੀ? ਉਵਾਚ। ਤਾਂ ਊੜਾ ਕੀ ਬਣ ਗਿਆ? ਔਂਕੜ। ਤੇ ਸੰਧੀ ਹੋ ਕੇ ਕੀ ਬਣ ਗਿਆ? ਰਾਰਾ। ਇਸ ਕਰਕੇ ਸੰਦਰ ਨਹੀਂ ਆਏ, ਕੀ ਆ? ਸੰਧੂ ਵਾਚ। ਸੰਦਰ ਨਹੀਂ ਕਹਿਣਾ ਇਹਨੂੰ, ਕਿਉਂ ਜੇ ਕੋਈ ਵਿਦਵਾਨ ਸੁਣੂਗਾ ਉਹ ਕਹੂਗਾ ਵੀ ਕੀ ਗੱਲ, ਇਹਨੂੰ ਸ਼ਬਦਾਂ ਦਾ ਜੋੜ ਤੋੜ ਆਉਂਦਾ ਨਹੀਂ। ਰਾਰਾ ਕੀ ਆ? ਵਿਸਰਗਾਂ। ਸੰਧੀ ਬਣ ਕੇ ਆਉਂਦਾ ਨਾ, ਸੰਧੀ ਵਿਛੇਦ ਜਿਹਨੂੰ ਕਹਿ ਦਿੰਦੇ, ਜਿਵੇਂ ਧਰਮ। ਯਮਾ ਇੰਦਰ ਕੀ ਬਣ ਗਿਆ? ਧਰਮਿੰਦਰ। ਏਦਾਂ ਊੜਾ ਜਿਹੜਾ ਉਹ ਕਿੱਥੇ ਚੱਲ ਗਿਆ? ਔਂਕੜ 'ਚ। ਸ੍ਰੀ ਬਾਲਾ ਸੰਧੂ ਅੱਗੇ ਕੀ ਬਣ ਗਿਆ? ਉਵਾਚ। ਭਾਈ ਬਾਲਾ ਸਾਹਿਬ ਉਚਾਰਨ ਕਰਦੇ ਹਨ, ਦੋਹਰਾ ਅਗਰਜ ਗਮਨੇ ਸ੍ਰੀ ਗੁਰੂ ਗਏ ਏਕ ਅਸਥਾਨ। ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਥਾਂ ਤੇ ਗਏ ਹਨ। ਕਾਕ ਪਸੁੰਡ ਬੈਠੂ ਜਹਾ ਪੰਖਣ ਵਿਖੇ ਮਹਾਨ, ਜਿੱਥੇ ਇੱਕ ਸਾਧੂ ਰਹਿੰਦਾ ਹੈ ਜਿਹਦਾ ਨਾਂ ਕਾਕ ਪਸੁੰਡ, ਜਿਹੜਾ ਪੰਛੀਆਂ ਵਿੱਚ ਸੰਤਾਂ ਵਿੱਚ ਬੜਾ ਮਹਾਨ ਹੈ। ਜੋ ਪਈ ਬਹੁ ਵਿਹੰਗ ਹੈ ਅਣਗਣ ਜਹਿਵਾ। ਸੰਤਾਂ ਨੂੰ ਪੰਛੀ ਕਹਿ ਦਿੰਦੇ ਨਾ, ਵਿਹੰਗਮ ਕਹਿ ਦਿੰਦੇ। ਵਿਹੰਗਮ ਮੈਨੇ ਪੰਛੀ, ਪੰਛੀ ਕਿੱਥੇ ਉੱਡਦਾ ਅਸਮਾਨ 'ਚ, ਮੈਨੇ ਨਿਰਲੇਪ। ਤੇ ਅੱਜ ਕੱਲ੍ਹ ਕਿਹਨੂੰ ਵਿਹੰਗਮ ਕਹਿ ਦਿੰਦੇ ਜਿਹਨੇ ਵਿਆਹ ਨਾ ਕਰਾਇਆ ਹੋਵੇ ਤੇ ਭਾਵੇਂ ਕਰੋੜਾਂ ਰੁਪਈਆ ਜੋੜ ਕੇ ਬੈਠਾ ਹੋਵੇ ਸੰਗਤ ਦਾ, ਇਹ ਜੀ ਵਿਹੰਗਮ ਆ। ਇਹਦੇ ਵਿਹੰਗਮ ਉਹ ਨਹੀਂ ਆ, ਵਿਹੰਗਮ ਉਹ ਹੁੰਦੇ ਜਿਹੜੇ ਨਿਰਲੇਪ ਨੇ, ਜਿਵੇਂ ਅਸਮਾਨ ਨਿਰਲੇਪ ਹੈ। ਏਦਾਂ ਬ੍ਰਹਮ ਰੂਪੀ ਆਕਾਸ਼ ਦੇ ਵਿੱਚ ਜਿਹੜੇ ਆਤਮਾਵਾਂ ਪੰਛੀ ਉਡਾਰੀਆਂ ਮਾਰਦੀਆਂ, ਉਹਨਾਂ ਨੂੰ ਕੀ ਕਹਿ ਦਿੰਦੇ? ਪੰਛੀ ਕਹਿ ਦਿੰਦੇ, ਵਿਹੰਗਮ ਕਹਿ ਦਿੰਦੇ। ਮੈਨੇ ਸੰਤ ਲੋਕ, ਵਾਹਿਗੁਰੂ ਦੇ ਪਿਆਰੇ। ਤਾਂ ਏਦਾਂ ਕਾਗ ਪਸੁੰਡ ਕੋਈ ਵਾਹਿਗੁਰੂ ਦਾ ਪਿਆਰਾ ਹੋਇਆ ਮਹਾਂਪੁਰਸ਼, ਉਹ ਬੜੀ ਕਮਾਈ ਵਾਲਾ ਮੰਨਿਆ ਜਾਂਦਾ ਹੈ। ਹੋਰ ਵੀ ਵਿਹੰਗਮ ਮੈਨੇ ਸੰਤ ਲੋਕ, ਪੰਛੀ ਲੋਕ ਜਿਹੜੇ ਨੇ ਉਹ ਉੱਥੇ ਬੈਠੇ ਹੋਏ ਹਨ। ਕਾਕ ਪਸੁੰਡ ਬਿਰਾਜੇ ਤਹਿਵਾ, ਉੱਥੇ ਕਾਕ ਪਸੁੰਡ ਜੀ ਬੈਠੇ ਹਨ। ਵੈਸੇ ਉਹ ਆਪ ਸਭਨ ਕੇ ਮਾਹੀ, ਇਹ ਸਾਰਿਆਂ ਦੇ ਵਿੱਚ ਬੈਠਾ ਸੀ। ਉਚਰਤ ਕਥਾ ਪ੍ਰੇਮ ਉਰ ਜਾਹੀ, ਇਹਦੇ ਹਿਰਦੇ 'ਚ ਬੜਾ ਪ੍ਰੇਮ ਸੀ, ਇਸ ਕਰਕੇ ਵਾਹਿਗੁਰੂ ਦੀ ਕਥਾ ਉਚਾਰਨ ਕਰਦਾ ਹੈ। ਸੁਣਹਿ ਪ੍ਰੀਤ ਸੋ ਸਰਬ ਬਿਹੰਗਾ, ਸਾਰੇ ਬਿਹੰਗ ਜਿਹੜੇ ਪੰਛੀ ਨੇ ਸਾਧੂ ਨੇ ਉਹ ਬੜੀ ਪ੍ਰੀਤੀ ਨਾਲ ਕਥਾ ਸੁਣਦੇ ਹਨ। ਭਗਤ ਕਰਤ ਜਿਨ ਪ੍ਰੇਮ ਉਮੰਗਾ, ਭਗਤੀ ਕਰਦੇ ਨੇ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਉਤਸ਼ਾਹ ਹੈ। ਵੈਸੇ ਜਾਏ ਤਹਾਂ ਸੁਖਕਾਰੀ, ਉੱਥੇ ਜਾ ਕੇ ਗਰੀਬ ਨਵਾਜ ਬੈਠੇ ਨੇ ਸੁਖ ਨੂੰ ਕਰਨ ਵਾਲੇ। ਮੈਂ ਮਰਦਾਨਾ ਜਿਨ ਸੰਗਾਰੀ, ਮੈਂ ਤੇ ਭਾਈ ਮਰਦਾਨਾ ਜਿਨ੍ਹਾਂ ਦੇ ਨਾਲ ਸਨ। ਕਥਾ ਕਰਨ ਤੇ ਹਟਗਾ ਜਬ ਹੀ, ਜਦੋਂ ਕਾਗ ਪਸੁੰਡ ਕਥਾ ਕਰਨ ਤੋਂ ਹਟ ਗਏ। ਤੇ ਬੰਦਤ ਭੇ ਮਿਲ ਖਗ ਸਭ ਹੀ, ਬਾਕੀ
ਜਿੰਨੇ ਪੰਛੀ ਸੀ ਉਹਨਾਂ ਨੇ ਉਹਨਾਂ ਨੂੰ ਨਮਸਕਾਰ ਕੀਤੀ। ਬਹੁਰੋ ਕੇਤਕ ਕਾਲ ਬਿਤਾਵਾ, ਫਿਰ ਕੁਝ ਸਮਾਂ ਬਤੀਤ ਹੋਇਆ। ਸ਼ਬਦ ਤਬਹ ਮਰਦਾਨੇ ਗਾਵਾ, ਤਾਂ ਮਰਦਾਨੇ ਨੇ ਸ਼ਬਦ ਗਾਇਆ। ਫਿਰ ਦੋਹਰਾ ਸੁਣਤ ਸ਼ਬਦ ਪਾ ਪ੍ਰੇਮ ਤਿਹ, ਜਨ ਰਾਸਾ ਜਨ ਰਾਕਾ ਸਸ ਦੇਖ। ਜਿਵੇਂ ਪੁੰਨਿਆਂ ਦੇ ਚੰਦ ਨੂੰ ਦੇਖ ਕੇ ਆਨੰਦ ਪ੍ਰਾਪਤ ਹੁੰਦਾ ਹੈ ਚੰਦਰਮਾ ਨੂੰ ਦੇਖ ਕੇ, ਇਸੇ ਤਰ੍ਹਾਂ ਹੀ ਭਾਈ ਮਰਦਾਨੇ ਦਾ ਸ਼ਬਦ ਸੁਣ ਕੇ ਕਾਗ ਭਸੁੰਡ ਦੇ ਹਿਰਦੇ 'ਚ ਪ੍ਰੇਮ ਪੈਦਾ ਹੋਇਆ। ਵਧਿਓ ਆਨੰਦ ਉਦਤ ਅਧਿਕ ਲੱਗੀ ਸਮਾਧ ਵਿਸੇਖ, ਬਹੁਤਾ ਆਨੰਦ ਵੱਧ ਗਿਆ। ਆਨੰਦ ਦਾ ਸਮੁੰਦਰ ਹੀ ਮਨ ਨੂੰ ਪ੍ਰਾਪਤ ਹੋ ਗਿਆ ਅਤੇ ਮਨ ਜਿਹੜਾ ਸੀ ਬਾਹਰਲੇ ਖਿਆਲਾਂ 'ਚ ਹਟ ਕੇ ਟੇਕ ਗਿਆ ਸਮਾਧੀ ਦੇ ਵਿੱਚ। ਵਿਸ਼ੇਸ਼ ਕਰਕੇ ਜਾ ਪਈ ਗਾਇਓ ਕਿਤਕ ਕਾਲ ਮਰਦਾਨੇ, ਕੁਝ ਸਮਾਂ ਭਾਈ ਮਰਦਾਨਾ ਜੀ ਨੇ ਕੀਰਤਨ ਕੀਤਾ। ਹੁਣ ਤੂਸ਼ਣ ਬੈਸਿਓ ਤਿਹ ਥਾਨੇ, ਫਿਰ ਸ਼ਾਂਤ ਹੋ ਕੇ ਬੈਠ ਗਏ। ਲੋਚਨ ਕਾਕ ਭਸੁੰਡ ਉਗਾਰੇ, ਫਿਰ ਕਾਕ ਭਸੁੰਡ ਨੇ ਆਪਣੇ ਨੇਤਰ ਖੋਲੇ। ਮਧੁਰ ਮ੍ਰਿਦਲ ਮੁਖ ਬਚਨ ਉਚਾਰੇ, ਮਿੱਠੇ ਤੇ ਕੋਮਲ ਮੁਖ ਤੋਂ ਬਚਨ ਉਚਾਰੇ ਹਨ। ਕਿਹ ਕੋ ਇਹੋ ਸ਼ਬਦ ਤੈ ਗਾਵਾ, ਕੀ ਕਹਿਣ ਲੱਗੇ ਤੂੰ ਕਿਹਦਾ ਸ਼ਬਦ ਪੜਿਆ ਹੈ। ਮਹਾ ਮੋਹ ਬਨ ਕੋ ਜਿਉ ਦਾਵਾ, ਇਹ ਸ਼ਬਦ ਦੇ ਵਿੱਚ ਇੰਨੀ ਤਾਕਤ ਹੈ ਵੀ ਜਿਵੇਂ ਜੰਗਲ ਨੂੰ ਫੜ ਕੇ ਸਾੜ ਦਵੇ। ਏਦਾਂ ਜਿਹੜਾ ਮੋਹ ਹੈ ਇਹ ਜੰਗਲ ਦੀ ਨਿਆਈ ਹੈ। ਮੋਹ 'ਚ ਜਿਹੜਾ ਇੱਕ ਵਾਰੀ ਬੰਦਾ ਪੈ ਜੇ ਫਿਰ ਨਿਕਲ ਨਹੀਂ ਸਕਦਾ, ਤਾਂ ਇਸ ਮੋਹ ਰੂਪੀ ਬਨ ਨੂੰ ਅਗਨੀ ਦੀ ਨਿਆਈ ਸਾੜ ਦਿੰਦਾ ਗੁਰੂ ਕਾ ਸ਼ਬਦ। ਜੇ ਕੇ ਸੁਣਤੇ ਹੋ ਪ੍ਰੇਮ ਉਮੰਗਾ, ਜਿਸ ਗੁਰਬਾਣੀ ਨੂੰ ਸੁਣਿਆ ਪ੍ਰੇਮ ਤੇ ਉਮੰਗ ਪੈਦਾ ਹੁੰਦੀ ਹੈ। ਰਾਗ ਵਿਖੇ ਗਾਇਓ ਤਿਹਤ ਸੰਗਾ, ਤੁਸੀਂ ਰਾਗ ਦੇ ਵਿੱਚ ਬੜਾ ਸੋਹਣਾ ਹਿੱਤ ਪ੍ਰੇਮ ਨਾਲ ਸ਼ਬਦ ਗਾਇਆ ਹੈ। ਕੋ ਨਾਮ ਬਤਾਵੋ ਮੋਹੀ, ਜਿਹਦਾ ਸ਼ਬਦ ਹੈ ਉਹਦਾ ਨਾਮ ਦੱਸੋ ਮੈਨੂੰ। ਭਗਤ ਰੰਗ ਮਹਿ ਰੰਗਿਓ ਹੋਹੀ, ਉਹ ਭਗਤੀ ਰੰਗ ਦੇ ਵਿੱਚ ਰੰਗਿਆ ਹੋਵੇਗਾ, ਇਹ ਤਾਂ ਪੱਕਾ ਹੀ ਹੈ। ਵੀ ਇੰਨੀ ਸੋਹਣੀ ਮਿੱਠੀ ਬਾਣੀ ਕਿਹਦੀ ਹੋ ਸਕਦੀ ਹੈ। ਸੁਣ ਮਰਦਾਨੇ ਬਚਨ ਬਖਾਨਾ, ਸੁਣ ਕੇ ਭਾਈ ਮਰਦਾਨਾ ਜੀ ਨੇ ਬਚਨ ਕੀਤਾ। ਸ਼੍ਰੀ ਨਾਨਕ ਪ੍ਰਭ ਸਭ ਗੁਣ ਖਾਨਾ, ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜਿਹੜੇ ਪ੍ਰਭੂ ਦਾ ਰੂਪ ਹਨ ਤੇ ਸਾਰੇ ਗੁਣਾਂ ਦੀਆਂ ਖਾਣ ਹਨ। ਇਨਕੋ ਸ਼ਬਦ ਅਹੈ ਜੋ ਗਾਵਾ, ਇਹਨਾਂ ਦਾ ਸ਼ਬਦ ਹੈ ਜੋ ਦਾਸ ਨੇ ਗਾਇਆ ਹੈ। ਨਿਰੰਕਾਰ ਅਵਤਾਰ ਸੁਹਾਵਾ, ਉਹ ਨਿਰਅਕਾਰ ਜਿਹੜਾ ਪਰਮੇਸ਼ਰ ਨਾ, ਜਿਹੜਾ ਦੇਖਦਾ ਨਹੀਂ ਸੁਣਦਾ ਨਹੀਂ ਰੰਗ ਰੂਪ ਚੱਕਰ ਚਿਹਨ ਤੋਂ ਰਹਿਤ ਹੈ, ਉਹਨੇ ਸੰਸਾਰ ਦਾ ਭਲਾ ਕਰਨ ਵਾਸਤੇ ਆਕਾਰ ਬਣਾਇਆ ਹੈ ਤੇ ਸੰਸਾਰ ਦੇ ਭਲੇ ਵਾਸਤੇ ਸਤਿਗੁਰੂ ਰੂਪ ਧਾਰਨ ਕੀਤਾ ਹੈ। ਕਾਕ ਭਸੁੰਡ ਸੁਣਿਓ ਇਵਕਾਨਾ, ਜਦੋਂ ਕਾਕ ਭਸੁੰਡ ਨੇ ਇਸ ਤਰ੍ਹਾਂ ਸੁਣਿਆ, ਤੂਰਨ ਆਏ ਚਰਨ ਲਪਟਾਨਾ, ਬਸ ਫੇਰ ਕੀ ਸੀ ਚਰਨਾਂ ਦੇ ਨਾਲ ਹੀ ਲਿਪਟ ਗਿਆ। ਤੇ ਕੋ ਪਿਖ ਪੰਖੀ ਸਭ ਆਏ, ਉਹਨੂੰ ਵੇਖ ਕੇ ਬਾਕੀ ਜਿਹੜੇ ਪੰਛੀ ਸੀ ਭਾਵ ਸਾਧੂ ਲੋਕ ਸਨ ਉਹ ਵੀ ਆ ਗਏ ਸਾਰੇ। ਬੰਦਹ ਚਰਨ ਕਮਲ ਸੁਖ ਪਾਏ, ਉਹਨਾਂ ਵੀ ਚਰਨਾਂ ਕਮਲਾਂ ਨੂੰ ਵੰਦਨਾ ਕੀਤੀ ਤੇ ਸੁਖ ਪ੍ਰਾਪਤ ਕੀਤਾ। ਕਾਕ ਭਸੁੰਡ ਜੋਰ ਜੁਗ ਹਾਥਾ, ਕਾਕ ਭਸੁੰਡ ਨੇ ਦੋਵੇਂ ਹੱਥ ਜੋੜ ਕੇ ਬੋਲਿਓ ਬਚਨ ਪ੍ਰਭੂ ਕੇ ਸਾਥਾ, ਬੜੇ ਪ੍ਰੇਮ ਦੇ ਨਾਲ ਪ੍ਰਭੂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਨੂੰ ਬੇਨਤੀ ਕੀਤੀ। ਇਹ ਸੁਧ ਮੋਕੋ ਹੁਤੀ ਅਗਾਰੀ, ਇਹ ਖਬਰ ਤਾਂ ਮੈਨੂੰ ਪਹਿਲਾਂ ਹੀ ਸੀ। ਪ੍ਰਗਟੇ ਹਰ ਕਲ ਕਾਲ ਮਝਾਰੀ, ਇਹ ਕਾਲਯੁਗ ਦੇ ਮਾੜੇ ਸਮੇਂ ਦੇ ਵਿੱਚ ਜਾਂ ਕਾਲਖ ਦੇ ਸਮੇਂ ਵਿੱਚ ਜਾਂ ਪਾਪ ਦੇ ਸਮੇਂ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਸੰਸਾਰ ਦੇ ਵਿੱਚ ਪ੍ਰਗਟ ਹੋਵੇਗਾ। ਜਾਉ ਬਲੋਕਣ ਰੂਪ ਕਿਰਪਾਲਾ, ਤਾਂ ਦਾਸ ਦੀ ਇੱਛਾ ਸੀ ਕਿ ਕਿਸੇ ਤਰ੍ਹਾਂ ਉਸ ਕਿਰਪਾਲੂ ਦਾ ਸਰੂਪ ਮੈਂ ਦੇਖਾਂ। ਇਹੀ ਚਾਹੇ ਥੀ ਹਿਰਦੇ ਵਿਸਾਲਾ, ਇਹ ਚਾਹ ਸੀ ਮੇਰੇ ਮਨ ਵਿੱਚ ਤੇ ਆਪ ਜੀ ਨੇ ਪੂਰੀ ਕਰ ਦਿੱਤੀ। ਦੈਵ ਯੋਗ ਤੇ ਆਏ ਸਮੀਪਾ, ਆਪ ਜੀ ਨੇ ਕਿਰਪਾ ਕੀਤੀ ਕੋਈ ਵਿਸ਼ੇਸ਼ ਕਰਮਾਂ ਦਾ ਫਲ, ਵੱਡੇ ਭਾਗ ਦੈਵ ਯੋਗ ਬਣ ਗਿਆ ਕੋਈ ਇਸ ਤਰ੍ਹਾਂ ਦਾ ਤੇ ਆਪ ਜੀ ਦੇ ਦਰਸ਼ਨ ਹੋ ਗਏ, ਨੇੜੇ ਆ ਗਏ। ਦੀਨ ਦਰਸ ਬੇਦੀ ਕੁਲ ਦੀਪਾ, ਇਹ ਬੇਦੀਆਂ ਦੀ ਕੁਲ ਦੇ ਦੀਵੇ ਨਿਸ਼ਾਨ ਸਰੂਪ ਸ਼੍ਰੋਮਣੀ ਗੁਰੂ ਸਾਹਿਬ ਜੀ ਆਪ ਨੇ ਦਰਸ਼ਨ ਦਿੱਤੇ ਹਨ। ਇਹਨ ਮਨੋਰਥ ਪੂਰਨ ਮੇਰਾ, ਮੇਰਾ ਮਨੋਰਥ ਆਪ ਜੀ ਨੇ ਪੂਰਾ ਕਰ ਦਿੱਤਾ। ਲੋਚਨ ਸੰਗ ਰੂਪ ਤਾ ਵਿਹੇਰਾ, ਇਹਨਾਂ ਨੇਤਰਾਂ ਦੇ ਨਾਲ ਆਪ ਜੀ ਦੇ ਦਰਸ਼ਨ ਹੋ ਗਏ। ਕਲੀ ਕਾਲ ਮਤ ਮੰਦ ਬਿਮੋਡਾ, ਕਲੀ ਕਾਲ ਜਿਹੜਾ ਸਮਾਂ ਨਾ ਕਲਯੁਗ ਦਾ, ਇਹ ਕਿਸ ਤਰ੍ਹਾਂ ਦਾ ਹੈ ਵੀ ਜਿਹੜੀ ਮਤ ਹੈ ਉਹ ਮੰਦੀ ਹੈ ਬਹੁਤ ਜ਼ਿਆਦਾ ਸੰਸਾਰ ਦੇ ਲੋਕਾਂ ਦੀ,
ਤੇ ਵਿਸ਼ੇਸ਼ ਕਰਕੇ ਮੂੜੇ ਨੇ ਮੂਰਖ ਲੋਕ ਹਨ ਕਲਯੁਗ ਦੇ ਧਰਮ ਭ੍ਰਿਸ਼ਟ ਤੇ ਮੋਹ ਅਰੂਢਾ ਇਹਨਾਂ ਦਾ ਧਰਮ ਜਿਹੜਾ ਨਾ ਉਹ ਭ੍ਰਿਸ਼ਟ ਰਹਿੰਦਾ ਮੈਨੇ ਧਰਮ ਦੇ ਅਸੂਲਾਂ ਤੇ ਨਹੀਂ ਚੱਲਦੇ ਜਿਵੇਂ ਇੱਕ ਜਗ੍ਹਾ ਦਾਸ ਨਾ ਕਥਾ ਕਰਨ ਚਲੇ ਗਿਆ ਹੁਣ ਇਹੀ ਕਹੀਦਾ ਵਾ ਵਿਆਹ ਤੇ ਵੀ ਇਹ ਗਹਿਣੇ ਗੁਣੇ ਨਹੀਂ ਪਾਈਦੇ ਜਿੱਦਾਂ ਰਹਿਤ ਮਰਿਆਦਾ ਚ ਲਿਖਿਆ ਸੇਵਾ ਕਰਨੀ ਚਾਹੀਦੀ ਸਿਮਰਨ ਕਰਨ ਚਾਹੀਦਾ ਉਹ ਪਤਾ ਨਹੀਂ ਬਾਕੀ ਸੰਗਤ ਨੇ ਤਾਂ ਨਹੀਂ ਗੁੱਸਾ ਕੀਤਾ ਲਾੜੇ ਨੇ ਵੀ ਨਹੀਂ ਗੁੱਸਾ ਕੀਤਾ ਲਾੜੀ ਨੇ ਵੀ ਨਹੀਂ ਗੁੱਸਾ ਕੀਤਾ ਪਤਾ ਨਹੀਂ ਉਹਨਾਂ ਦੀ ਭੂਆ ਸੀ ਕਿ ਕੌਣ ਸੀ ਉਹਨੇ ਕੁਝ ਜ਼ਿਆਦਾ ਹੀ ਗੁੱਸਾ ਕੀਤਾ ਉਹ ਕਹਿੰਦੀ ਸਾਡਾ ਤੇ ਸੋਨਾ ਲਵਾਈ ਜਾਂਦੇ ਹਾਂ ਤੇ ਜਿਹੜਾ ਹਰਿਮੰਦਰ ਸਾਹਿਬ ਨੂੰ ਲਾਇਆ ਉਹ ਦੇਖੋ ਹੈ ਇਹ ਸਾਨੂੰ ਨਹੀਂ ਸੋਨਾ ਪਾਉਣ ਦਿੰਦੇ ਤੇ ਜਿਹੜਾ ਹਰਿਮੰਦਰ ਸਾਹਿਬ ਨੂੰ ਲਾਇਆ ਉਹਦਾ ਕੀ ਕਰਨਾ ਹੈ ਦੇਖ ਲਓ ਬਈ ਆਪਣੇ ਸਰੀਰ ਨਾਲ ਹਰਿਮੰਦਰ ਸਾਹਿਬ ਨੂੰ ਬਰਾਬਰ ਸਮਝ ਲਿਆ ਜਿੱਦਾਂ ਕਹਿ ਦਿੰਦੇ ਨਾ ਵੀ ਕਲਗੀਆਂ ਵਾਲੇ ਵੀ ਕਲਗੀ ਲਾਉਂਦੇ ਸੀ ਤੇ ਅਸੀਂ ਨਹੀਂ ਲਾ ਸਕਦੇ ਇਹਦਾ ਮਤਲਬ ਜਦੋਂ ਮਨੁੱਖ ਦੀ ਮੱਤ ਭ੍ਰਿਸ਼ਟ ਹੁੰਦੀ ਹੈ ਤਾਂ ਉਹ ਫਿਰ ਕੀ ਕਰਦਾ ਹੈ ਉਹ ਗੁਰੂ ਸਾਹਿਬ ਦੇ ਨਾਲ ਬਰਾਬਰਤਾ ਕਰ ਲੈਂਦਾ ਚਲੋ ਉਹਦੇ ਜਵਾਬ ਤਾਂ ਹੋਰ ਵੀ ਬੜੇ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ ਜਦੋਂ ਸਾਡੀ ਮੱਤ ਭ੍ਰਿਸ਼ਟ ਹੁੰਦੀ ਤਾਂ ਫਿਰ ਅਸੀਂ ਧਰਮ ਨੂੰ ਪੂਰਾ ਨਹੀਂ ਫੋਲੋ ਕਰਦੇ ਆਪਣੀ ਮਰਜ਼ੀ ਮੁਤਾਬਕ ਜਿੰਨਾ ਕੁ ਸਾਨੂੰ ਚੰਗਾ ਲੱਗਦਾ ਹੈ ਓਨਾ ਕੁ ਅਸੀਂ ਫੋਲੋ ਕਰਦੇ ਇਸ ਕਰਕੇ ਧਰਮ ਤੋਂ ਭ੍ਰਿਸ਼ਟ ਨੇ ਤੇ ਮੋਹ ਦੇ ਵਿੱਚ ਫਸੇ ਹੋਏ ਕਲਯੁਗ ਦੇ ਲੋਕ ਹਨ ਤਿਨਕੋ ਦਿਨ ਹੇਤ ਸੋ ਪੰਥਾ ਉਹਨਾਂ ਨੂੰ ਸ੍ਰੇਸ਼ਟ ਰਸਤਾ ਦੇਣ ਵਾਸਤੇ ਕੌਣ ਹਿਰਦੇ ਕੋ ਮਤ ਕੀ ਗ੍ਰੰਥਾ ਉਹਨਾਂ ਦੇ ਹਿਰਦੇ ਵਿੱਚੋਂ ਮਾੜੀ ਮਤ ਦੀ ਗੰਢ ਜਿਹੜੀ ਬੱਝੀ ਉਹ ਖੋਲਣ ਵਾਸਤੇ ਧਰ ਪਰ ਨਰ ਸਰੀਰ ਕੋ ਧਾਰਾ ਕਲਯੁਗ ਦੇ ਵਿੱਚ ਮਨੁੱਖਾ ਸਰੀਰ ਪਰਮੇਸ਼ਰ ਧਾਰੇਗਾ ਤੀਨ ਲੋਕ ਕੇ ਤੁਮ ਆਧਾਰਾ ਹੇ ਸਤਿਗੁਰੂ ਜੀ ਤੁਸੀਂ ਤਿੰਨਾਂ ਲੋਕਾਂ ਦੇ ਆਸਰੇ ਹੋ ਆਏ ਜੇ ਰਾਵਰ ਚਰਨਨ ਸਰਨਾ ਜਿਹੜਾ ਵੀ ਆਪ ਜੀ ਦੀ ਚਰਨਾਂ ਦੀ ਸ਼ਰਨ ਵਿੱਚ ਆ ਜਾਵੇਗਾ ਕਿਉਂ ਨਾ ਤਰੇ ਜਗ ਮਰਨ ਰੋ ਜਨਮ ਜੋ ਮਰਨਾ ਉਹ ਫਿਰ ਸੰਸਾਰ ਸਮੁੰਦਰ ਨੂੰ ਤਰ ਜਾਵੇਗਾ ਜੰਮਣ ਮਰਨ ਨੂੰ ਉਹ ਤਰ ਜਾਵੇਗਾ ਕਰੇ ਬਚਨ ਤੁਮਰੇ ਜੋ ਕਮਾਵਨ ਜਿਹੜਾ ਤੁਹਾਡੇ ਬਚਨਾਂ ਨੂੰ ਕਮਾਉਣਾ ਕਰੇਗਾ ਸੇ ਨਰ ਤੀਰਥ ਕਰ ਹੈ ਪਾਵਨ ਉਹ ਤਾਂ ਇੰਨੀ ਕਮਾਈ ਵਾਲਾ ਹੋ ਜੂ ਵੀ ਤੀਰਥਾਂ ਦੇ ਵੀ ਉਹਨੂੰ ਜਾਣ ਦੀ ਲੋੜ ਨਹੀਂ ਹੋਣੀ ਜਿਹੜਾ ਮਹਾਰਾਜ ਦੀ ਬਾਣੀ ਦੀ ਕਮਾਈ ਕਰ ਲੂ ਸਤਿਗੁਰੂ ਦੇ ਬਚਨ ਮੰਨ ਲੈ ਉਹ ਤਾਂ ਤੀਰਥਾਂ ਨੂੰ ਵੀ ਪਵਿੱਤਰ ਕਰ ਦੇਵੇਗਾ ਇੰਨੀ ਤਾਕਤ ਦਾ ਮਾਲਕ ਹੋਵੇਗਾ ਜਿਸ ਮੈਂ ਸ਼ਕਤ ਗਿਆਨ ਕੀ ਰਾਖੀ ਤੁਹਾਡੀ ਬਾਣੀ ਦੇ ਵਿੱਚ ਜਿਹੜਾ ਮੈਂ ਸ਼ਬਦ ਸੁਣਿਆ ਮੈਨੂੰ ਸਮਝ ਪਈ ਹੈ ਵੀ ਇਹਦੇ ਵਿੱਚ ਬ੍ਰਹਮ ਗਿਆਨ ਦੀ ਸ਼ਕਤੀ ਹੈ ਤੇ ਪੜ ਕਿਉਂ ਨਾ ਹੋਏ ਗਤ ਕਾਂਖੀ ਜਿਹੜਾ ਵੀ ਇਸ ਬਾਣੀ ਨੂੰ ਪੜ੍ਹੇਗਾ ਉਸ ਜਗਿਆਸੂ ਦੀ ਗਤ ਮੁਕਤੀ ਬੰਧਨਾਂ ਤੋਂ ਛੁਟਕਾਰਾ ਕਿਉਂ ਨਾ ਬਈ ਹੋਵੇਗਾ ਜਿਹੜਾ ਵੀ ਬਾਣੀ ਦਾ ਅਭਿਆਸ ਕਰਿਆ ਕਰੇਗਾ ਦੋਹਰਾ ਸ਼੍ਰੀ ਨਾਨਕ ਬੋਲੇ ਤਬੇ ਸਭ ਗੁਣ ਮੈਂ ਪ੍ਰਧਾਨ ਧੰਨ ਗੁਰੂ ਨਾਨਕ ਦੇਵ ਸਾਹਿਬ ਬੋਲੇ ਕਿ ਹੇ ਕਾਕ ਭਸੁੰਡ ਜੀ ਸਾਰੇ ਗੁਣਾਂ ਦੇ ਵਿੱਚੋਂ ਪ੍ਰਧਾਨ ਗੁਣ ਇਹ ਹੈ ਭਗਤ ਨਿਰੰਤਰ ਕਰਤ ਹੋ ਸ਼੍ਰੋਤਨ ਵਿਖੇ ਮਹਾਨ ਜਿਹੜੀ ਨਿਰੰਤਰ ਲਗਾਤਾਰ ਇੱਕ ਰਸ ਭਗਤੀ ਕਰਦੇ ਰਹਿਣ ਬਿਨਾਂ ਗੈਪ ਤੋਂ ਇਹ ਨਹੀਂ ਵੀ ਇੱਕ ਦਿਨ ਕਰ ਲਈ ਤੇ 15 ਦਿਨ ਕੀਤੀ ਨਾ ਇਸ ਤਰ੍ਹਾਂ ਨਹੀਂ ਜਿਵੇਂ ਮਹਾਂਪੁਰਖ ਭਿੰਡਰਾਂ ਵਾਲੇ ਸੰਤ ਬਾਬਾ ਕਰਤਾਰ ਸਿੰਘ ਜੀ ਉਹਨਾਂ ਦਾ ਸੁਣਾਉਂਦੇ ਨਾ ਬਚਨ ਵੀ ਇੱਕ ਵਾਰੀ ਕੁਝ ਇਸ ਤਰ੍ਹਾਂ ਦਾ ਹੋ ਗਿਆ ਤੇ ਆਪਣੇ ਕੰਨ ਜਿਹੜੇ ਸੀ ਕੰਨ ਪੁੱਟ ਪੁੱਟ ਕੇ ਲਹੂ ਕੱਢਣ ਵਾਲੇ ਕਰਤੇ ਫੜ ਆਪਦੇ ਕਿ ਇਹ ਇਸ ਤਰ੍ਹਾਂ ਕਿਉਂ ਹੋਇਆ ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ ਕਿ ਬਾਣੀ ਦੇ ਵਿੱਚ ਨਾਗਾ ਨਹੀਂ ਪੈਣਾ ਚਾਹੀਦਾ ਰਹਿਤ ਦੇ ਵਿੱਚ ਫਰਕ ਨਹੀਂ ਆਉਣੀ ਹੋਣਾ ਚਾਹੀਦਾ ਤੇ ਸਰੀਰ ਤੋਂ ਤਾਂ ਚਲੋ ਪਰੇ ਹੀ ਸਨ ਜਿਹੜਾ ਓਪਰੇਸ਼ਨ ਨਹੀਂ ਕਰਾਇਆ ਤੇ ਸਰੀਰ ਛੱਡਤਾ ਨਹੀਂ ਤੇ ਓਪਰੇਸ਼ਨ ਤਾਂ ਸਾਰੇ ਹੀ ਕਰਾ ਲੈਂਦੇ ਤਾਂ ਇਸ ਤਰ੍ਹਾਂ ਦੇ ਮਹਾਂਪੁਰਸ਼ ਜਾਂ ਇੱਕ ਆਪਣੇ ਮਹਾਂਪੁਰਸ਼ ਹੋਏ ਰੋਜ਼ ਦਾ ਨਿਯਮ ਸੀ ਵੈਸੇ ਤਾਂ ਸਾਰੀ ਰਾਤ ਹੀ ਭਗਤੀ ਕਰ ਲੈਂਦੇ ਸਨ ਹੌਲੀ ਹੌਲੀ ਸਰੀਰ 'ਚ ਤਾਕਤ ਆ ਜਾਂਦੀ ਜਿਹੜੇ ਕੰਮ 'ਚ ਲਾ ਦਈਏ ਪਰ 2 ਵਜੇ ਪੱਕਾ ਇਸ਼ਨਾਨ ਭਾਵੇਂ ਸਾਰੀ ਰਾਤ ਬੈਠੇ ਪਰ 2 ਵਜੇ ਪੱਕਾ ਇਸ਼ਨਾਨ ਉਹਨਾਂ ਦਾ ਸੀ ਜਿਹੜਾ ਕਰਨਾ ਹੀ ਕਰਨਾ
ਤੇ ਉਧਰੋਂ ਕੁਦਰਤੀ ਜਥੇਦਾਰ ਸਾਹਿਬ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜਗਸੀਰ ਸਿੰਘ ਜੀ ਮਾਂਗਿਆਣਾ ਸਾਹਿਬ ਬੈਠੇ ਨੇ, ਹੋਰ ਵਿਦਵਾਨ ਗੁਰਮੁਖ ਪਿਆਰੇ ਬੈਠੇ ਨੇ, ਕਥਾ ਦੇ ਸਰੋਤੇ ਬੈਠੇ ਨੇ। ਤਾਂ ਉਹ ਉਧਰੋਂ ਕੁਦਰਤੀ ਸਿਆਲਾਂ ਦੇ ਦਿਨ ਤੇ ਮੀਂਹ ਪੈਣ ਲੱਗ ਪਿਆ ਬਹੁਤ ਜ਼ਿਆਦਾ, ਗੋਡੇ ਗੋਡੇ ਪਾਣੀ ਖਲੋ ਗਿਆ। ਤੇ ਫਿਰ ਸਿਆਲਾਂ ਹੀ ਤੇ ਤੁਹਾਨੂੰ ਪਤਾ ਹੀ ਆ, ਫਿਰ ਮੀਂਹ ਕਿਹਨੂੰ ਚੰਗਾ ਲੱਗਦਾ, ਠੰਡ ਲੱਗਦੀ। ਤਾਂ ਸੰਤਾਂ ਨੇ ਜਾਣ ਬੁੱਝ ਕੇ ਨਾਲਦਿਆਂ ਨੂੰ ਆਖਿਆ ਵੀ ਅੱਜ ਨਾ ਆਪਾਂ ਜਿੱਥੇ ਰੋਜ਼ ਜਾ ਕੇ ਭਗਤੀ ਕਰਦੇ ਸੀ ਉੱਥੇ ਰਹਿਣ ਨਾ ਦਈਏ, ਉਸ ਥਾਂ 'ਤੇ ਨਹੀਂ ਜਾਣਾ ਅੱਜ, ਇੱਥੇ ਬਰਾਂਡੇ 'ਚ ਹੀ ਬਹਿ ਜਾਈਏ। ਨਾ ਕਿੰਨਾ ਮੀਂਹ ਪੈਂਦਾ, ਕਿੰਨੀ ਠੰਡ ਆ। ਇਹ ਸੰਤ ਜਿਹੜੇ ਹੁੰਦੇ ਆ ਬੜੇ ਤਿੱਖੇ ਹੁੰਦੇ, ਬੜੀ ਸੂਖਸ਼ਮ ਬੁੱਧੀ ਹੁੰਦੀ ਜਿਹਨੂੰ ਆਪਾਂ ਵਿਦਵਾਨਾਂ ਦੀ ਭਾਸ਼ਾ 'ਚ ਕਹਿੰਦੇ। ਇਹਨਾਂ ਦੀ ਜਿਹੜੀ ਪ੍ਰਗਿਆ ਹੁੰਦੀ ਨਾ ਉਹ ਬੜੀ ਹੀ ਸੂਖਸ਼ਮ ਹੁੰਦੀ, ਤੇ ਉਹ ਦੇਖਣਾ ਹੁੰਦਾ ਇਹਨਾਂ ਨੇ ਵੀ ਨਾਲ ਦੇ ਕਿੱਦਾਂ ਦੇ ਆ ਮੇਰੇ, ਤੇ ਉਹ ਮੇਰੇ ਅੱਗੇ ਹੋਣੇ ਵਿਚਾਰੇ ਦੁਖੀ ਤੇ ਅੱਗੇ ਬੜੇ ਹੋਣੇ ਵੀ ਸਾਰੀ ਰਾਤ ਨਾ ਸੌਂਦਾ ਨਾ ਸੌਣ ਦਿੰਦਾ। ਤੇ ਉਹ ਜਦੋਂ ਮੀਂਹ ਬੜਾ ਪਵੇ, ਠੱਕਾ ਬੜਾ ਵਗੇ, ਗੋਡੇ ਗੋਡੇ ਪਾਣੀ, ਬੁਰਾ ਹਾਲ, ਤੇ ਕਹਿੰਦੇ ਉੱਥੇ ਅੱਜ ਰਹਿਣ ਦੀਏ, ਅੱਜ ਨਾ ਮੀਂਹ 'ਚ, ਫਿਰ ਮੀਂਹ ਪੈਂਦਾ ਮੀਂਹ 'ਚ ਥੋੜ੍ਹੀ ਹੁਣ ਬੰਦਗੀ ਕਰਨੀ ਹੈ, ਅੱਜ ਆਪਾਂ ਬਰਾਂਡੇ 'ਚ ਬਹਿ ਕੇ ਕਰਨੀ ਹੈ। ਅਤੇ ਉਹ ਮੇਰੇ ਅੱਗੇ ਦੋ ਚਾਰ ਕਹਿੰਦੇ ਬਾਬਾ ਜੀ ਬਹੁਤ ਸਿਆਣੀ ਗੱਲ ਨਹੀਂ ਤਾਂ ਬਿਮਾਰ ਹੋ ਜਾਊਗੇ। ਉਹ ਹੱਸ ਕੇ ਕਹਿਣ ਲੱਗੇ ਕਹਿੰਦੇ ਤੁਹਾਨੂੰ ਇੱਕ ਗੱਲ ਪਤਾ, ਕਹਿੰਦੇ ਜੀ ਦੱਸੋ, ਕਹਿੰਦੇ ਭਾਈ ਗੁਰਦਾਸ ਜੀ ਨੇ ਨਾ ਲੈਲਾ ਅਤੇ ਮਜਨੂੰ ਦੀ ਗੱਲ ਕੀਤੀ ਹੈ, ਅਤੇ ਕਈ ਨਾਸਤਕ ਬੰਦੇ ਨਾ ਸ਼ੰਕਾ ਕਰਦੇ ਭਾਈ ਗੁਰਦਾਸ 'ਤੇ, ਇਹ ਵੇਖ ਲਓ ਜੀ ਦੁਨਿਆਵੀ ਆਸ਼ਕਾਂ ਦੀ ਗੱਲ ਕਰਦਾ, ਜਿਹੜੇ ਲੋਕ ਆਸ਼ਕ ਲੋਕ ਆ, ਲੈਲਾ ਮਜਨੂੰ ਸੋਹਣੀ ਮਹੀ ਵਾਲ ਇੱਕ ਪੂਰੀ ਵਾਰ ਉਚਾਰਨ ਕੀਤੀ, ਸ਼ਾਇਦ ਇਸ ਤਰ੍ਹਾਂ ਬਚਨ ਨੇ ਲੈਲਾ ਮਜਨੂੰ ਆਸ਼ਕੀ ਚੋਂ ਚੱਕੀ ਜਾਤੀ। ਤਾਂ ਉਹਨਾਂ ਦੀ ਗੱਲ ਕੀਤੀ, ਕਿਸੇ ਨਾਸਤਕ ਨੇ ਆਖਿਆ ਵੇਖ ਲਓ ਭਾਈ ਗੁਰਦਾਸ ਨੇ ਕੋਈ ਚੰਗੀ ਗੱਲ ਥੋੜ੍ਹੀ ਕੀਤੀ, ਦੁਨਿਆਵੀ ਆਸ਼ਕਾਂ ਦੀਆਂ ਗੱਲਾਂ ਕਰਦਾ ਅਖੀਰ ਤੇ ਸਮਾਪਤੀ ਤੇ। ਤਾਂ ਕਹਿੰਦੇ ਉਹ ਪਤਾ ਕਿਉਂ ਕੀਤੀ ਆ, ਕਹਿੰਦੇ ਜੀ ਨਹੀਂ, ਕਹਿੰਦੇ ਤੁਹਾਡੇ ਅਰਗਿਆਂ ਲਈ ਕੀਤੀ, ਇਹ ਤੁਹਾਡੇ ਨਾਲੋਂ ਤੇ ਉਹ ਕੌਣ ਸੀ ਉਹਨਾਂ ਦੀ ਲੜਕੀ ਜਿਹੜੀ ਘੜਾ ਲੈ ਕੇ ਤਰ ਗਈ, ਉਹਨੂੰ ਪਤਾ ਸੀ ਵੀ ਕੱਚਾ ਵਾ ਤਾਂ ਵੀ ਤਰ ਗਈ, ਤੇ ਤੁਹਾਡਾ ਗੁਰੂ ਤੇ ਪੱਕਾ ਵਾ ਨਾ, ਤੁਹਾਡਾ ਗੁਰੂ ਤੇ ਪੂਰਾ ਨਾ ਤੁਹਾਡੇ ਨੂੰ, ਤੇ ਫਿਰ ਉਹ ਹੁਣ ਗੁੱਸਾ ਨਾ ਕਰਿਓ, ਮਾਫ਼ੀ ਮੰਗ ਲਾਂ। ਜਿੱਦਾਂ ਉਹ ਕਹਿੰਦੇ ਵੀ ਮਿੱਟੀ ਦੇ ਜਿਹੜੇ ਭਾਂਡੇ ਬਣਾਉਂਦਾ ਭਾਈਚਾਰਾ, ਉਹਨਾਂ ਦੀ ਲੜਕੀ ਸੀ, ਹੋਰ ਉੱਤੋਂ ਕੀ ਸੀ, ਕੱਚਾ ਘੜਾ ਸੀ, ਇਹ ਵੀ ਪਤਾ ਕੱਚਾ ਵਾ ਪਰ ਫਿਰ ਵੀ ਦਰਿਆ 'ਚ ਪੈ ਗਈ, ਉਹ ਤੁਹਾਡਾ ਗੁਰੂ ਪੂਰਾ ਵਾ ਫਿਰ ਵੀ ਤੁਸੀਂ ਭਰੋਸਾ ਨਹੀਂ ਰੱਖਦੇ। ਤਾਂ ਕਹਿੰਦੇ ਭਾਈ ਗੁਰਦਾਸ ਨੇ ਤੁਹਾਡੇ ਅਰਗਿਆਂ ਵਾਸਤੇ ਲੈਲਾ ਮਜਨੂੰ ਦਾ ਜ਼ਿਕਰ ਕੀਤਾ, ਨਹੀਂ ਤਾਂ ਭਾਈ ਗੁਰਦਾਸ ਨੂੰ ਕੀ ਲੋੜ ਪਈ ਹੈ ਲੈਲਾ ਮਜਨੂੰ ਦੀ ਗੱਲ ਕਰੇ, ਸੋਹਣੀ ਮਹੀਵਾਲ ਦੀ ਗੱਲ ਕਰੇ। ਤਾਂ ਇਸ ਤਰ੍ਹਾਂ ਸੰਤ ਜਿਹੜੇ ਉਹ ਫਿਰ ਕੱਢ ਲੈਂਦੇ ਵਿੱਚੋਂ ਵੀ ਇਹ ਕਿੰਨੇ ਕੁ ਪੱਕੇ ਆ। ਤਾਂ ਫਿਰ ਸੰਤਾਂ ਕਹਿ ਦਿੱਤਾ ਵੀ ਕੀ ਫਾਇਦਾ ਹੋਇਆ ਚੂਲੇ ਪਾਉਣ ਦਾ, ਕੀ ਫਾਇਦਾ ਹੋਇਆ ਗੁਰਦੁਆਰਿਆਂ 'ਚ ਰਹਿਣ ਦਾ, ਕੀ ਫਾਇਦਾ ਹੋਇਆ ਆਪਣੇ ਆਪ ਨੂੰ ਸਾਧੂ ਖਵਾਉਣ ਦਾ, ਤੁਹਾਡੇ ਨਾਲੋਂ ਤੇ ਉਹ ਸੋਹਣੀ ਚੰਗੀ ਸੀ ਜਿਹੜੀ ਕੱਚਾ ਘੜਾ ਲੈ ਕੇ ਦਰਿਆ 'ਚ ਠਿੱਲ ਪਈ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਭਾਈ ਗੁਰਦਾਸ ਸਾਹਿਬ ਦੀ ਵਾਰ ਫਿਰ ਉੱਥੇ ਸਿੱਧ ਕਰਕੇ ਉੱਠੇ। ਇਸੇ ਤਰ੍ਹਾਂ ਮੁਕਤਸਰ ਸਾਹਿਬ ਮਹਾਂਪੁਰਸ਼ ਆਏ, ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਤੇ ਮਾਘੀ ਤੇ ਫਿਰ ਪਾਣੀ ਕਾਹਦਾ ਬਰਫੀ ਆ ਗਏ, ਤੇ ਸੁੱਖ ਦੇ ਨਾਲ ਸਿਆਲਾਂ 'ਚ ਇਸ਼ਨਾਨ ਕਰਨ ਨੂੰ ਕਿਹਦਾ ਜੀ ਕਰਦਾ, ਛੇਤੀ ਕੀਤਿਆਂ ਕਰਦਾ ਹੀ ਨਹੀਂ, ਸਰੀਰ ਸੁੱਖ ਲੈਣਾ ਹੋ ਜਾਂਦਾ। ਕਈ ਸਿੰਘ ਮਖੌਲ ਵੀ ਕਰਦੇ ਹੁੰਦੇ, ਕਹਿੰਦੇ ਸਿਆਲਾਂ 'ਚ ਨਹਾਉਣਾ ਤੇ ਨਹਾਉਣ ਵਾਸਤੇ ਕੀ ਚਾਹੀਦਾ ਬਈ ਸਿਆਲਾਂ 'ਚ, ਹੁਣ ਮੇਰੇ ਅਰਗੇ ਨੇ ਤਾਂ ਕਹਿ ਹੀ ਦੇਣਾ ਹੈ ਗੀਜਰ ਗਰਮ ਪਾਣੀ। ਉਹ ਇੱਕ ਮੇਰੇ ਤੋਂ ਵੀ ਗਿਆ ਗੁਜ਼ਰਿਆ ਸੀ, ਉਹ ਕਹਿੰਦਾ ਨਹੀਂ ਹੌਸਲਾ ਚਾਹੀਦਾ, ਰਜਾਈ 'ਚੋਂ ਕਿਹੜਾ ਮਾਂ ਦਾ ਪੁੱਤ ਨਿਕਲੂਗਾ, ਗਰਮ ਪਾਣੀ ਤੇ ਫਿਰ ਵੀ ਥੋੜ੍ਹਾ ਜਿਹਾ ਦੂਰ ਆ, ਰਜਾਈ ਨਹੀਂ ਛੱਡ ਕੇ ਕੋਈ ਰਾਜੀ। ਤਾਂ ਇਸ ਤਰ੍ਹਾਂ ਮਹਾਂਪੁਰਖ ਬੜੇ ਇਹਨਾਂ ਬਹੁਤ ਸੂਖਸ਼ਮ ਬੁੱਧੀ ਸੀ, ਲਿਹਾਜ਼ ਨਹੀਂ ਸੀ ਕਰਦੇ। ਤਾਂ ਸੰਤਾਂ ਨੇ ਨਾ ਜਾਣ ਕੇ ਦਵਾ ਦਾ ਵਿਚੋਲਾ ਲਾਇਆ ਤੇ ਸਰੋਵਰ 'ਚ ਭੱਜ ਕੇ ਵੜ ਗਏ। ਹੁਣ ਬਰਫ਼ ਵਰਗਾ ਪਾਣੀ ਹੁੰਦਾ ਮਾਘੀ 'ਤੇ, ਹੁਣ
ਇਸ਼ਨਾਨ ਕਰਨ ਨੂੰ ਤੇ ਘੱਟ ਹੀ ਜੀ ਕਰਦਾ, ਪਰ ਹੁਣ ਜੇ ਸੰਤ ਗਏ ਤੇ ਜਾਣਾ ਤੇ ਪੈਣਾ ਹੀ ਆ, ਫਿਰ ਕੀ ਕਰਾਂਗੇ। ਤਾਂ ਸਾਰੇ ਸਿੰਘ ਵੀ ਚੂਲੇ ਲਾ ਕੇ ਸਰੋਵਰ 'ਚ ਚਲੇ ਗਏ ਤੇ ਸੰਤ ਦਵਾ ਦਾ ਬਾਹਰ ਆ ਗਏ ਤੇ ਲੋਹੇ ਦਾ ਤੀਰ ਸੀ ਤੇ ਬਾਕੀ ਸਾਰੇ ਜਦੋਂ ਬਾਹਰ ਆਉਣ ਲੱਗੇ ਤੇ ਸੰਤਾਂ ਜਦੋਂ ਤੀਰ ਵੱਟਿਆ ਨਾ ਜਾਂਦਾ ਅੰਦਰ ਕਿ ਨਹੀਂ, ਤੇ ਹੁਣ ਤੀਰ ਕਿਹੜਾ ਖਾਵੇ ਉੱਤੋਂ ਇੰਨੀ ਠੰਡ। ਤੇ ਸੰਤ ਕਹਿੰਦੇ ਵੀ ਨਿਤਨੇਮ ਕੰਠ ਜਵਾਨੀ ਨਿਤਨੇਮ ਯਾਦ ਆ, ਜਿਹੜਾ ਕਵੇ ਵੀ ਨਹੀਂ ਯਾਦ ਕਹਿੰਦੇ ਸਰੋਵਰ 'ਚ ਖਲੋਤਾ ਰਹਿ ਫਿਰ, ਨਹੀਂ ਤੇ ਤੀਰ ਵਰਨ ਗਈ ਤੇ। ਫਿਰ ਉੱਥੇ ਸੰਤਾਂ ਨੇ ਪਰਨ ਕਰਾਇਆ, ਅਰਦਾਸ ਕਰੋ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ, ਆਪਦਾ ਭਾਰ ਆਪ ਚੁੱਕੋ, ਮੈਂ ਨਹੀਂ ਕਰਨੀ ਕਿਸੇ ਦੀ। ਅਰਦਾਸ ਕਰੋ ਵੀ ਆਉਂਦੇ ਸਾਲ ਤੱਕ ਕਿਸੇ ਨੂੰ ਪੰਜ ਗ੍ਰੰਥੀ ਯਾਦ, ਕਿਸੇ ਨੂੰ ਨਿਤਨੇਮ ਯਾਦ। ਇੱਦਾਂ ਮਹਾਂਪੁਰਖਾਂ ਨੇ ਅਰਦਾਸ ਜਿਹੜੀ ਸੀ ਉੱਥੇ ਫਿਰ ਕਰਵਾਈ। ਸੋ ਕਹਿਣ ਤੋਂ ਭਾਵ ਵੀ ਐਸੇ ਗੁਰੂ ਕੇ ਪਿਆਰੇ, ਤਾਂ ਜਿਹੜੀ ਨਿਰੰਤਰ ਭਗਤੀ ਨਾ, ਨਿਰੰਤਰ ਭਗਤੀ ਇਹਦੇ ਵਿੱਚ ਆ ਸਭ ਕੁਝ, ਜਿਹੜਾ ਨੇਮ ਨਾਲ ਕਰਨਾ। ਇਹ ਨਹੀਂ ਵੀ ਇੱਕ ਦਿਨ ਕਰ ਲਿਆ ਤੇ ਪੰਦਰਾਂ ਦਿਨ ਕੀਤਾ ਹੀ ਨਾ, ਪੰਦਰਾਂ ਦਿਨ ਕਰ ਲਿਆ ਤੇ ਛੇ ਮਹੀਨੇ ਕੀਤਾ ਹੀ ਨਾ। ਜਿਹੜੇ ਨਿਰੰਤਰ ਕਰਨਗੇ ਇੱਕ ਰਸ ਲਗਾਤਾਰ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਹੇ ਕਾਗ ਭਸੁੰਡ ਜੀ, ਤੇ ਤੁਸੀਂ ਸਰੋਤਿਆਂ ਵਿੱਚੋਂ ਮਹਾਨ ਸਰੋਤੇ ਹੋ, ਹੁਣ ਆਪਾਂ ਵੀ ਸੁਣਦੇ ਹਾਂ ਸਾਰੇ ਬੈਠੇ ਹਾਂ, ਪਰ ਸਰੋਤਿਆਂ 'ਚੋਂ ਮਹਾਨ ਸਰੋਤਾ ਕੋਈ ਵਿਰਲਾ ਹੀ ਹੈ ਜਿਹੜਾ ਸੁਣ ਕੇ ਉਹਦੀ ਕਮਾਈ ਕਰ ਲਵੇ। ਸਤਿਗੁਰ ਦੀਨਾ ਨਾਥ ਜੀ ਕੀਜੈ ਮੋਹਿ ਸਹਾਏ। ਤਾਂ ਮਹਾਰਾਜ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਗਰੀਬਾਂ ਦੇ ਮਾਲਕ ਹੋ, ਮੇਰੀ ਸਹਾਇਤਾ ਕਰੋ। ਸਰੋਤੇ ਕਿਸ ਪ੍ਰਕਾਰ ਕੇ ਦੀਜੈ ਮੋਹਿ ਬਤਾਏ। ਸਰੋਤੇ ਕਿੰਨੇ ਤਰ੍ਹਾਂ ਦੇ ਹੁੰਦੇ, ਸੁਣਨ ਵਾਲੇ ਕਿੰਨੇ ਤਰ੍ਹਾਂ ਦੇ ਹੁੰਦੇ, ਆਪ ਕਿਰਪਾ ਕਰਕੇ ਦੱਸ ਦਿਓ ਮੈਨੂੰ। ਚਾਉ ਪਈ ਸਰੋਤਾ ਜਗ ਮਹਿ ਪੰਜ ਪ੍ਰਕਾਰਾ। ਸੁਣਨ ਵਾਲੇ ਪੰਜ ਤਰ੍ਹਾਂ ਦੇ ਹੁੰਦੇ ਹਨ ਜਗਤ ਵਿੱਚ। ਸੁਹਾ ਤੁਮ ਸੋ ਕਰਾਉ ਚਾਰਾ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਰਾਗ ਰਾਗਣੀ ਸਮਝ ਹੈ ਏਕਾ। ਪਹਿਲਾ ਸੁਣਨ ਵਾਲਾ ਉਹ ਹੁੰਦਾ ਜਿਹਨੂੰ ਰਾਗ ਤੇ ਰਾਗਣੀ ਦੀ ਸਮਝ ਹੈ। ਦੂਜੇ ਸੁਰ ਕੈ ਲਖੈ ਵਿਵੇਕਾ। ਦੂਜੇ ਉਹ ਹੁੰਦੇ ਜਿਨ੍ਹਾਂ ਨੂੰ ਸੁਰਾਂ ਦੀ ਜਾਣਕਾਰੀ ਹੁੰਦੀ ਹੈ। ਤੀਜੋ ਤਾਲ ਸੁਣੇ ਹਿਤ ਦਿਆ। ਤੀਸਰੇ ਉਹ ਹੁੰਦੇ ਨੇ ਜਿਹੜੇ ਤਾਲ ਨੂੰ ਸੁਣਦੇ ਨੇ ਹਿਤ ਦੇ ਕੇ। ਚਤੁਰਤ ਬਾਦਤ ਤੇ ਰਸ ਲਿਆ। ਚੌਥੇ ਸੁਣਨ ਵਾਲੇ ਉਹ ਹੁੰਦੇ ਜਿਨ੍ਹਾਂ ਨੂੰ ਵਾਜੇ ਦੇ ਵੱਜਣ ਕਰਕੇ ਬੜਾ ਰਸ ਪ੍ਰਾਪਤ ਹੁੰਦਾ ਹੈ। ਪੰਚਮ ਸ਼ਬਦ ਅਰਥ ਕੋ ਚੀਨਾ। ਤੇ ਪੰਜਵੇਂ ਅਸਲੀ ਸਰੋਤੇ ਉਹ ਹੁੰਦੇ ਜਿਨ੍ਹਾਂ ਨੂੰ ਸ਼ਬਦ ਦਾ ਅਰਥ ਸਮਝ ਵਿੱਚ ਆਉਂਦਾ ਹੈ। ਤਾਤ ਪਰਜ ਸਮਝੰਤ ਪਰਬੀਨਾ। ਤੇ ਉਹਦਾ ਨਿਚੋੜ ਸਮਝਦੇ ਨੇ ਤੇ ਕਮਾਈ ਕਰਦੇ ਹਨ। ਸੋ ਸਭ ਹਿਣ ਤੇ ਲਖਾ ਮਹਾਨਾ। ਉਹ ਜਿਹੜੇ ਪੰਜਵੇਂ ਸਰੋਤੇ ਨੇ ਉਹ ਸਭ ਤੋਂ ਮਹਾਨ ਹਨ। ਅਰਥ ਸਮਝ ਕੇ ਗੁਣਤ ਸੁਜਾਨਾ। ਅਰਥ ਨੂੰ ਸਮਝ ਕੇ ਫਿਰ ਆਪਣੇ ਮਨ ਚ ਗੁਣਦੇ ਰਹਿੰਦੇ ਨੇ, ਵਿਚਾਰਦੇ ਰਹਿੰਦੇ ਹਨ। ਜਾਂ ਤੇ ਹੋ ਸਭ ਵਿਖੇ ਵਡੇਰੇ। ਇਸ ਕਰਕੇ ਸਭ ਤੋਂ ਵੱਡੇ ਕੌਣ ਨੇ ਬਈ, ਕਹਿੰਦੇ ਜਿਨ੍ਹਾਂ ਨੇ ਸੁਣ ਕੇ ਉਹਦੀ ਫਿਰ ਵਿਚਾਰ ਕੀਤੀ ਤੇ ਉਹਦੀ ਕਮਾਈ ਕੀਤੀ। ਇਸੇ ਕਰਕੇ ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਅੱਜ ਕੱਲ੍ਹ ਵੀ ਧਾਰਨਾ ਪੜ੍ਹਦੇ ਆ, ਪਰ ਉਹਨਾਂ ਧਾਰਨਾ 'ਚ ਫਰਕ ਹੁੰਦਾ ਸੀ। ਉਹ ਪੜ੍ਹਦੇ ਸੀ ਗੁਰਬਾਣੀ ਦੀ, ਤੇ ਇਹ ਤਾਂ ਅੱਜ ਕੱਲ੍ਹ ਹੋਰ ਹੀ ਪੜ੍ਹ ਲੈਂਦੇ। ਇੱਕ ਜਗ੍ਹਾ ਦਾਸ ਸੁਣਦਾ ਪਿਆ ਸੀ, ਕੋਈ ਗੁਰਮੁਖ ਪਿਆਰਾ ਪੜ੍ਹਦਾ ਪਿਆ ਸੀ, ਪਤਾ ਨਹੀਂ ਉਹਨੂੰ ਪਤਾ ਕਿ ਜਾਣ ਕੇ ਪੜ੍ਹਦਾ ਰੱਬ ਜਾਣੇ। ਉਹ ਪੜ੍ਹੇ ਰਾਤੀ ਮੈਂ ਦੀਵਾ ਬਾਲਿਆ ਹੰਝੂਆਂ ਦੇ ਤੇਲ ਦਾ। ਹੁਣ ਇਹ ਕਿਸੇ ਨੇ ਮੈਨੂੰ ਦੱਸਿਆ ਵੀ ਇਹਦੇ ਕੋਈ ਗੀਤ ਆ, ਇਹਦਾ ਕੋਈ ਗਾਣਾ ਵਾ। ਹੁਣ ਇਹ ਦੱਸੋ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੜ੍ਹਿਆ ਜਾ ਸਕਦਾ? ਹੁਣ ਮਹਾਂਪੁਰਸ਼ ਵੀ ਪੜ੍ਹਦੇ ਸੀ, ਪਰ ਕਿੱਦਾਂ ਪੜ੍ਹਦੇ ਹੁੰਦੇ ਸੀ ਭਲਾ ਦੱਸੋ? ਗੁਰਮੁਖ ਪ੍ਰਕਾਸ਼ ਦੇ ਵਿੱਚ ਉਹਨਾਂ ਦਾ ਜੀਵਨ ਲਿਖਿਆ ਸਾਰਾ, ਕਾਵਿ ਦੇ ਵਿੱਚ ਵੱਡੇ ਮਹਾਂਪੁਰਸ਼ ਤੇ ਕੀ ਵਿਚਾਰ ਕੀ ਆਉਂਦੀ, ਸਾਖੀ ਕੀ ਆਉਂਦੀ। ਡਾਕਟਰ ਸ਼ੇਰ ਸਿੰਘ ਵਰਗੇ ਗੁਰਮੁਖ ਪਿਆਰੇ ਉਹ ਇਸ ਤਰ੍ਹਾਂ ਪੜ੍ਹਦੇ ਹੁੰਦੇ ਸੀ। ਮੰਨ ਲਓ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤਵਲ ਆਕਾਸ਼, ਜਾਂ ਸੁਣਿਆ ਈਸ਼ਰ ਵਰਮਾ ਇੰਦ, ਸੁਣਿਆ ਮੁਖ ਸਲਾਣ, ਉਹ ਇਸ ਤਰ੍ਹਾਂ ਪੜ੍ਹਦੇ ਹੁੰਦੇ ਸੀ। ਆਓ ਪੜ੍ਹੀਏ, ਸਾਰੇ ਸਮਾਪਤੀ ਦਾ ਟਾਈਮ ਹੋ ਗਿਆ। ਉਹਨਾਂ ਇਸ ਤਰ੍ਹਾਂ ਪੜ੍ਹਨਾ,
बाणी पढ़िया करो जी, बाणी सुनिया करो, बाणी पढ़िया करो जी, बाणी सुनिया करो, बाणी पढ़िया करो जी, बाणी सुनिया करो, बाणी पढ़िया करो जी, बाणी सुनिया करो। हुण टेक देखो टेक नाल की पढ़ना, सुनिया सिद्ध पीर सुरनाथ, सुनिया सिद्ध पीर सुरनाथ, सुनिया सिद्ध पीर सुरनाथ, सुनिया सिद्ध पीर सुरनाथ, सुनिया धरत तबल आकाश, सुनिया धरत तबल आकाश, सुनिया धरत तबल आकाश, सुनिया धरत तबल आकाश, सुनिया पोहे न सकै काल, सुनिया पोहे न सकै काल, सुनिया पुहे न सकै काल, सुनिया पुहे न सकै काल, नानक भगता सदा विगास, नानक भगता सदा विगास, नानक भगता सदा विगास, नानक भगता सदा विगास, सुनिया दुख पाप का नास, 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 बाणी पढ़िया करो जी, बाणी सुनिया करो, बाणी पढ़िया करो जी, बाणी सुनिया करो, बाणी पढ़िया करो जी, बाणी सुनिया करो। ये तरीका सी सत पुरशां दा, देख लो महापुरशां दा। उह तां गुरबाणी समझाउंदे सी, असी की लोकां नूं गीत समझाउंदे पए, असी लोकां नूं फिर होर ही चीजां नाल फिर जोड़दे पए, होर की। अजकल तो गीतकारां नूं भी शहीद बना दिता, कदे सोचिया करो शहीद किहड़े हुंदे आ, जिन्हां सिंघां सिंघणियां धर्म हेत सीस दिते, बंद बंद कटाए, खोपरियां लहाईयां, ते अजकल जिहदे मरन ते बहुता वड्डा कट होवे उह शहीद हो जांदा, ते गुरु घर दे शहीद किहड़े आ बई, जिन्हां ने सिखी केसां स्वासां नाल निभाई, ओ शहीद मने जांदे। इस करके मां सतगुरु कहिंदे भाई सुणन वालियां चों सब तो श्रेष्ठ ओ ने जिहड़े सुणिया मन्निया मन कीता भाउ, इस तरह कमाई करदे हन। समझ अर्थ सुख पाए कनेरे, समझ के अर्थ कनेरा सुख पाउंदे हन। प्रेम भगत मह नित मन लीना, प्रेमा भगती च मन लीन रहिंदा है। चिरंजीव हो अधिक परबीना, हे भाई का महर्षि कागप सुंड, तुसी चिरंजीव हो, बहुते ज्ञानवान हो। अर्थ विचारे जो हित लाए, जेड़ा तुसी हर चीज दा अर्थ विचार करदे हो प्रेम नाल। सो श्रोता रस सो तृप्ताए, ते श्रोता ओ जेड़ा है ओ फिर रस दे नाल तृप्त हुंदा है। और जे श्रोता चार प्रकारी, बाकी जेड़े चार प्रकार दे श्रोते हन, कोई राग सुनन वाला, कोई सुर समझण वाला, कोई ताल समझण वाला, कोई वाजे दीयां धुनां समझण वाला, ये जिन्ने भी चार तरह दे हन। शील रखाण विखै हित धारी, ये शेली खांदे ने, इन्हां नूं असली रस नहीं प्राप्त हुंदा। फोकट के रस मह फस गए, ये तां फोके रसां विच फसे होए हन। अंतर रस नह चीनत भए, अंतर आत्मा दा रस नहीं इन्हां ने जाणिया। सत संगत को रस तुम चीनो, जिहड़े सत संगत विच आउणगे ओह अंतर आत्मा दा रस तुहाडे वर्गे चीन लैणगे। वड चिरंजीवी पद को लीनो, तुसी चीनिया है इस करके चिरंजीवी वड्डा पद प्राप्त कीता है। सुने विश्रोण विखै मरदाना, सुन के इस तरह भाई मरदाना जी साहब ने हित बुझन के बचन बखाना, पुछन वास्ते बचन कीता। रेख जी उचरो बैस परमाने, जदों महाराज ने आख्या ना भी ये संत चिरंजीवी आ, भाव इहदी मर्जी होवे ते शरीर छड्डे, एडी वड्डी उमर है इहदी, तां भाई साहब दे मन च जिज्ञासा पैदा हुई। उन्हां ने फिर प्रेम नाल बेनती कीती कि तुहाडी उम्र जिहड़ी है ओहदा प्रमाण दसो भी किन्नी कै उम्र तुहाडी। तुम देखत युग कितक बिहाने, तुहाडे वेखदिआं किन्ने क युग बतीत हो गए। काकप सुंड बचन तब कहे, तां काकप सुंड ने आख्या जी हुण तां याद भी नहीं आ भी किन्नी क उम्र है। आ प्रमाण बैस मम अह, आ प्रमाण उम्र है,
भाव कोई गिण मिण के दस नहीं सकता। इन्नी उम्र साडी जिहड़ी है वह लंघ चुकी है, सो समा हुण अगे जाण दी इजाजत नहीं दिंदा। होईआं भुल्लां चुकां दी खिमा जी, अगे वास्ते सारी संगत ने समत बख्शणी जी। आप संगतां ने यह बेनती प्रवान करनी, हर साल की तरह ही दमदमी टकसाल बड़े प्रेम के नाल कलगीधर महाराज के चरणों में नतमस्तक होने वास्ते, इतों बख्शिश प्राप्त करने वास्ते दमदमी टकसाल महापुरश श्रीमान संत ज्ञानी हरनाम सिंह जी खालसा पिंडरा वाले और जिन्हें भी टकसाल के गुरमुख प्यारे ने सारे पहुंचते ने, बड़े प्रेम के नाल हाजरी भरते ने। बहुत चंगी मर्यादा याद रखना कि साढ़े ते कृपा किन्ने की, सानू बख्शिश किन्ने दिती। यही तो सतगुरु गुरबाणी विच कहिंदे आ ना भी बाबाणियां कहानियां पुत सपुत करें। पर इस तो अगे गल बड़ी कमाल दी, अगे की कहिंदे महाराज भी इतों भी चंगे वो ने जिहड़े वड्डियां दी गल मनदे कमाउंदे ने भी साडे वड्डियां ये काम कीता सी ते असीं भी ये काम ही करना है। सो ये बेनती प्रवान करियो 7 अगस्त वाले दिन, भाव मेरे ख्याल ना ऐतवार बने, ऐतवार समागम होणगे, महापुरश कल शाम नूं हाजरी भरनगे ते परसों सवेरे, ते फिर सिंह साहब जी की अगवाई दे विच ये समागम जिहड़ा है अखंड पाठ साहब की संपूर्णता तो बाद तख्त साहब दे विच सजेगा। होईआं भुल्लां चुकां दी खिमा जी, लेख है कते न छुटीऐ, खिन खिन भुल्लण हार बख्शन हार बख्श लै नानक पार उतार। वधेरे जानकारी जे किसी सज्जण ने लैनी होवे तां जथेदार भाई साहिब भाई सुखदेव सिंह जी 1 तरीक तो हाजरी भरदे पए ने। काक पसुंड बचन तब कहे, अपरमान बैस मम अह। वाहिगुरु जी का खालसा, वाहिगुरु जी की फतेह।